अस्सलामुअलैकुम वीरो, की हाल चाल है? होर सुनाओ, सब ठीक ठाक? वीर ता अपना वीर शाहिद हुसैन ताडी खिदमत च फिर हाजिर आ। ते तुसी देख रहे जे यूट्यूब चैनल है विलेज अराउंड, ते दूसरा चैनल है अमीनपुर बंगला की दुनिया। ते दोस्तों, कई दोस्त शॉर्ट टाइम ही वीडियो देखना चाहते हैं, वो टिकटॉक ते जान साडी आई डी है शाहिद हुसैन के नाम तो, दूसरी आई डी शौकत हुसैन शौकत अय्याद के नाम और फैजी छीना के नाम तो। उत्थे जाओगे इंशाल्लाह घोड़े के मुतालिक तुहानू अच्छी अच्छी और खूबसूरत और म्यारी वीडियोज़ मिल सकती हैं, क्योंकि सेल परचेज का काम उसते जा रही है सारी है। तो इंशाल्लाह असी लोगों के इतमाद से दुआ करो भी इतमाद से असी पूरे उतरते रहिए, लोगों के इतमाद को ठेस ना पहुँचे साड़ी वजह तो। अज दोस्तों मैं मौजूद हाँ सत्याना, सॉरी जी, सत्याना बंगला चक नंबर 32 नानवा गाब है जी, भुल गया जी, नानवा गाब है। वीर साडा राजा सफदर हुसैन साहब इन्होंने सानू इनवाइट किया, तो इन्हों का शौक वेख के ना तो असं आख्या क्यों ना यार जाते जाते एक वीडियो बना लीए। माशाल्लाह खूबसूरत शौक इन्होंने किया है, तो नाले इतने कैमरामैन सर पहला मुखा लेना, इन्हों का शौक माशाल्लाह जानवर काफ़ी सारे ने, इन्हें घोड़ियाँ भी रखी हुई ने। तो आओ गलबात करने राजा साहब ने। सलाम अलैकुम राजा साहब। शौक है शौक की वजह ना तुसी नाल ऐड के सारे जे ये शौक रल के हुंदा, ये मेरे कल्ले की वजह नाल कुछ भी नहीं है, ये तुहाडा दा प्यार मुहब्बत भरावां दा। एक तुहाडा हॉर्स क्यानी क्लब आ, क्यानी हॉर्स क्लब, हां जी, ये फेसबुक ते पेज आ, पेज आ, जिहड़े नवे शौकीन नवे दोस्त सी उन्होंने पता नहीं लगता जानवर एक्सपायर होंगे, इस करके असं यूट्यूब ते आए हैं। और लम्मा विदेक सानू बस जानवर प्यार आ घोड़िया ना, बड़ी गल है। तो ये हॉर्स क्यानी क्लब ये कोई अपना नेहराबाजी का क्लब है वा? नहीं नहीं जी, क्लब है बेसिकली घोड़िया के नाम तो बनाया, क्यानी साढ़े इलाके राजे है तो क्यानी के नाम तो एक गोद जिस तरह होंगी वो है, उस नाम तो एक बनाया गया। और हॉर्स बेसिकली सब पूरे पाकिस्तान के निवासी सारे दोस्तों के बेलियां के प्यार मुहब्बत नाल ही बनया। तो ये शौक कदों कदा कर रहे जी जिहड़ा घोड़ा? जिहड़ा जी पिक शौक है ना जी, ये 6 साल तो पिक शौक किया, बाकी एज ए मुस्लिम मुसलमान होने के नाते हर बंदे को यह शौक है, किसी के गुंजाइश होंगी है किसी को नहीं होंगी। ये जे आखो ना कि तुहानूं प्यो दादे तो शौक है, वो हर बंदे नूं है। तुसीं इत्थे पराडो खिलार दो, लैंड क्रूजर खिलार दो, नाल घोड़ा खिलार दो, उन्हूं छड्ड के घोड़े वाले बंदे आ जाएंगे, क्योंकि ये अंदर ही ये जज्बा है एज ए मुस्लिम। और इन्हां दे मत्थे च भी बरकत आ कियामत तक रखी है, बस इस तरह जी। ये तुसी अगले दिन मैनू जो बाहर से तुसी गलबात हो रही सी, जिहड़ा नुकरा छापेदार है इहदा नाम की रख्या तुसी? दिलबर। दिलबर, ये तुसी आंदे सब ब्रीड दे मैनू यूज करना करना वा जिहड़ा वा? ये भाई बेसिकली मसला है जिहड़ा अपना बछेरा ना जिहा दसो शकीना नू। अच्छा, इहदा बच्चा है? ये इस घोड़े का बच्चा। अच्छा, और बहुत लोग इस तंग वगैरह कर रहे सी कि घोड़े तुसी ब्रीड करो ये वो, अगर असी इनू ब्रीडर किया ना करांगे इंशाल्लाह, लेकिन उस ब्रीडर इस तरीके ना करांगे, असी इहदा प्रॉपर एक सर्टिफिकेट तरीका बनावांगे, पेपर वर्क करांगे पूरा, उहदे विच घोड़े का रंग होएगा, घोड़ी का रंग होएगा, और डॉक्टर वहाब साहब के नंबर मैं ऐड करांगा, इन्हां नाल राबता करके आउणगे, वो घोड़ी आएगी उहनूं टीका भी लगा दिया करनगे, ठीक है। और असी पेपर एक स्टैंप वाला दिया करांगे कि कल ये ना आवे कि क्यानी हॉर्स क्लब वाले का घोड़ा दिलबर है जी, वह बच्चा पूरे पाकिस्तान च एवं हर बंदा एक दूसरे जिस तरह जुले वाले का माशाल्लाह चंगा नाम उस घोड़े का, लेकिन जे तो कोई चल जाए कोई जुले वाले का बच्चा ही तुम्हें मिलेगा। दूसरा घोड़ा जी चढ़ता सूरज है, ये रोड़ू घोड़ा है जी, नेजाबाद रोड़ू डांसर। मैं वेख्या भाई ये मत्थे ते दुगाड़ा बिल्कुल, ये कि ये किसी ना असी तो रो रो मर गए हैं, मैं लफ्ज़ ऐसे यूज़ नहीं कर रहे पर देख के फिर यूज़ करना पड़ गया, ये
लोग ध्यान रखो ही ना, ये तो बड़ा अगर मेरे डेरे से देखा जाएगा सब तो कीमती मेरा घोड़ा है। अच्छा और इस घोड़े के बारे च मैनू मेरी वालदा ने भी आख्या ठीक है, बाकी सारे दे छड़िए घोड़ा नहीं देना। माशाल्लाह ये खैरो बरकत की ता खैरो बरकत सर जी, मैं अपने दोस्तों यारा नू एक पिक्चरां दो दवांगा भाई नू ठीक है, ਉਹ ਤੁਸੀਂ ਲਾ ਦੇਣਾ ਠੀਕ ਹੈ, ਤੁਸੀਂ ਮੇਰਾ ਡੇਰਾ ਦਿਖਾ ਦੇਣਾ ਇਸ ਤੋਂ ਆਉਣ ਤੋਂ ਪਹਿਲੇ ਕੀ ਸੀ ਠੀਕ ਹੈ। ਇਸ ਟਾਈਮ ਮੈਂ ਉੱਥੇ ਵੀ ਮਾਸ਼ਾਅੱਲਾ 9-10 ਘੋੜੀਆਂ ਨੇ, ਇਹ ਘੋੜੇ ਵੀ ਨੇ, ਇਹ ਦੋ ਜਗ੍ਹਾ ਬਣਾ ਚੁੱਕਿਆ। ਇਸ ਤੋਂ ਅੱਗੇ ਆਪਣੇ ਘਰ ਦੇ ਸਾਹਮਣੇ ਹੋਰ ਪਲਾਟ ਲਿਆ, ਉਹ ਅੱਲਾ ਮੌਕਾ ਦੇਗਾ ਉੱਥੇ ਫਿਰ ਇੱਕ ਐਕਸਟਰਾ ਕਰਾਂਗਾ। ਇਸ ਦੁਗਾੜੇ ਨੇ ਸਾਰਾ ਕੀਤਾ, ਸਾਨੂੰ ਤੇ ਜਾਣ ਤੋਂ ਪਿਆਰਾ ਠੀਕ ਹੈ। ਇਸ ਟਾਈਮ ਇਸ ਤੋਂ ਵੀ ਆ ਮੈਂ ਇਹਨੂੰ ਰੋਕ ਛੱਡਿਆ ਹੋਇਆ ਠੀਕ ਹੈ ਜੀ, ਏਜ ਵੀ ਇੱਡੀ ਜ਼ਿਆਦਾ ਨਹੀਂ, ਲੇਕਿਨ ਇਹ ਸਵਾਰਾਂ ਦੀ ਦੁੱਖੋਂ ਰੋਕ ਛੱਡਿਆ ਕਿ ਅੱਜ ਇਹਦੀ ਮਿੰਤ ਕਰੋ ਦੀ ਕਿਦਾਂ ਸ਼ੌਕ ਆਪਣ ਘੋੜੇ ਦਾ। ਨਹੀਂ ਉਹ ਮੈਂ ਤੇ ਗੱਲ ਕਰਨ ਦਾ ਮੇਰਾ ਮਕਸਦ ਆ, ਪਿਛਲੇ ਦਿਨਾਂ 'ਚ ਨਾ ਅਸੀਂ ਇੱਕ ਵੀਡੀਓ ਵੀ ਪਾਈ ਹੈ ਸਾਹੀਵਾਲ ਦੇ ਵਿੱਚ, ਅਸੀਂ ਆਖੇ ਵੀ ਸਾਹੀਵਾਲ ਕੋਈ ਬੰਦੇ ਆ ਜੀ, ਉਹ ਘੋੜਾ ਵੇਖ ਕੇ ਦੁਗਾੜੇ ਦਾ ਤੇ ਉਹਨੇ ਆਖਿਆ ਹਾਏ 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 ਮੈਂ ਮਰ ਗਿਆ, ਉਹ ਘੋੜੇ ਨੂੰ ਫੜਨ ਮੈਂ ਮਰ ਗਿਆ। ਚਲੋ ਆ ਜਾਓ ਮੈਂ ਤੇ ਆਹ ਇਹਦੇ ਲਾਗੇ ਦੁਗਾੜਾ ਸੀ, ਤਾਂ ਮੁਕਾਲਨੇ ਨੇ ਜਿਹੜਾ ਪਿੱਛੇ ਲੈ ਜੀ ਆਹ ਦੇਖ ਲਓ ਜੀ, ਇਹ ਜੀ ਦੁਗਾੜਾ ਵੀ ਹੈ, ਇਹ ਜਿਹੜਾ ਅੱਖ ਨੂੰ ਲੋਕ ਕਹਿੰਦੇ ਇਸ ਅੱਖ ਨੂੰ ਉਹ ਵੀ ਚੀਜ਼ ਹੈਗੀ ਹੈ ਚਿਤਾਈ ਠੀਕ ਹੈ। ਅੱਛਾ ਅੱਛਾ, ਯਾਨੀ ਮਾਨਕਾ ਜਿਹਨੂੰ ਕਹਿੰਦੇ ਨੇ, ਮਾਨਕਾ ਜੋ ਛੱਲਾ ਜੋ ਵੀ ਛੱਲਾ ਜੀ, ਲੇਕਿਨ ਇਹ ਘੋੜਾ ਜਿਹੜਾ ਨਾ ਜੀ ਮੈਨੂੰ ਤੇ ਆਪਣੀ ਜਾਨ ਤੋਂ ਪਿਆਰਾ। ਮਾਸ਼ਾਅੱਲਾ ਜੀ ਮਾਸ਼ਾਅੱਲਾ ਠੀਕ ਹੈ, ਯਾਨੀ ਜਦੋਂ ਦਾ ਤੁਹਾਡੀ ਜ਼ਿੰਦਗੀ ਚ ਆਇਆ ਇਹਨੇ ਜ਼ਿੰਦਗੀ ਬਦਲ ਦਿੱਤੀ। ਮੈਂ ਕਹਿੰਦਾ ਜੀ ਉਹ ਚੀਜ਼ਾਂ ਇਹਨੇ ਮੈਨੂੰ ਦੇ ਦਿੱਤੀਆਂ ਜਿਹੜੀਆਂ ਮੈਂ ਖੁਦ ਸਬਰ ਨਹੀਂ ਕਰ ਸਕਦਾ। ਇਸ ਟਾਈਮ ਗਿਆਨੀ ਹੋਰਸ ਕਲੱਬ ਦਾ ਮੇਰਾ ਨਾਮ ਹੀ ਬਣਿਆ, ਜਾਂ ਮੈਂ ਇਸ ਪੋਜੀਸ਼ਨ ਤੇ ਵੀ ਆ, ਤੁਸੀਂ ਭਰਾ ਪਿਆਰ ਕਰਦੇ ਜੇ ਆਏ ਵੀ ਜੇ ਠੀਕ ਹੈ, ਇਸ ਘੋੜੇ ਦੀ ਵਜ੍ਹਾ ਤੋਂ ਆਏ ਜੇ। ਅਗਰ ਇਹ ਘੋੜਾ ਨਾ ਆਉਂਦਾ ਨਾ ਤੁਸੀਂ ਮੈਨੂੰ ਜਾਣਨਾ ਸੀ, ਨਾ ਮੈਂ ਕੋ ਇੰਗਲੈਂਡ ਤੋਂ ਆਇਆ ਕਰਨਾ ਸੀ, ਕਾਰ ਹੋਲੀਡੇ ਕਰਕੇ ਪੀਜ਼ੇ ਬਰਗਰ ਖਾ ਕੇ ਬੱਚਿਆਂ ਨੂੰ ਫੜਾ ਕੇ ਜਹਾਜ਼ ਚੜ੍ਹ ਜਾਇਆ ਕਰਨਾ ਸੀ। ਇਸ 'ਚ ਰਾਜਾ ਸਫਦਰ ਜੋ ਕੁਛ ਵੀ ਹੈ ਇਸ ਘੋੜੇ ਦੀ ਵਜ੍ਹਾ ਤੋਂ। ਇਹ ਦੋਸਤੋ ਜੀ ਮਾਸ਼ਾਅੱਲਾ ਜੀ, ਇਹ ਅਸੀਂ ਫਿਰ ਲਫ਼ਜ਼ ਨਹੀਂ ਦੋ ਭੰਬੀਰੀਆਂ ਮੈਂ ਕਹਾਂਗਾ, ਦੁਗਾੜਾ ਨਹੀਂ ਕਹਿੰਦੇ ਅਸੀਂ ਇਸ ਤੋਂ ਵੀ। ਲੋਕ ਕਈ ਦੁਗਾੜਾ ਵੇਖ ਕੇ ਇੱਦਾਂ ਡਰਦੇ ਨੇ, ਮੈਂ ਕਹਿੰਦਾ ਕਿਸੇ ਨੂੰ ਡਰ ਆਏ ਰਾਤ ਨੂੰ ਜਾਂ ਕਿਸੇ ਨੂੰ ਕੋਈ ਡਰਾਏ ਘੋੜਾ, ਅਸੀਂ ਜ਼ਿੰਮੇਦਾਰ, ਸਾਡਾ ਨੰਬਰ ਵੀਡੀਓ 'ਚ ਮੌਜੂਦ ਹੁੰਦਾ, ਸਾਡੇ ਨਾਲ ਰਾਬਤਾ ਕਰੋ, ਡਾਕਟਰ ਸਾਹਿਬ ਮੌਜੂਦ ਨੇ, ਇਹਨਾਂ ਕੋਲ ਦਵਾਈ ਲੈ ਕੇ ਦਾਂਗੇ ਉਸ ਬੰਦੇ ਨੂੰ, ਇਸ ਬੰਦੇ ਨੂੰ ਡਾਕਟਰ ਸਾਹਿਬ ਕੋਲ ਦਵਾਈ ਲੈ ਕੇ ਦਾਂਗੇ। ਹਰ ਮਜ਼ਹਬ ਚ ਆਪਣਾ ਇੱਕ ਮੰਨਣ ਦਾ ਤਰੀਕਾ, ਸਾਡੇ ਦੱਸਿਆ ਹੀ ਗਿਆ ਆ ਕਿ ਖੈਰੋ ਬਰਕਤ ਆ ਮੱਥੇ ਚ, ਤਾਂ ਅਸੀਂ ਮੱਥੇ ਚ ਉਹਨੂੰ ਕਹਿ ਦਈਏ, ਔਰ ਅਸੀਂ ਕਹਿਣਾ ਜੀ ਇਹ ਸੱਤ ਗੇਡਾ ਸੁੰਮ ਕੱਢ ਕੇ, ਸੁੰਮਾਂ ਦੀ ਚਿੰਗਾਰੀਆਂ ਦੀ ਕਸਮਾਂ ਗਾਈਆਂ ਗਈਆਂ, ਤੇ ਤੁਸੀਂ ਉਹ ਸੁੰਮ ਕੱਢ ਕੇ ਕਰਨਾ ਤੇ ਫਿਰ ਕੀ ਦੱਸੀਏ ਤੁਹਾਨੂੰ। ਹੁਣ ਜੀ ਅਗਲੇ ਘੋੜੇ ਤੇ ਆ ਜਾਓ ਮਾਸ਼ਾਅੱਲਾ, ਜਿਹੜਾ ਅਗਲਾ ਆਪਣੇ ਤੋਂ ਘੋੜਾ ਵਾ ਹਾਂਜੀ, ਇਹਦਾ ਨਾਮ ਕੀ ਰੱਖਿਆ? ਇਹ ਜੀ ਦਿਨਰਾਜ ਘੋੜਾ ਹੈ ਜੀ, ਦਿਨਰਾਜ ਮਾਸ਼ਾਅੱਲਾ ਜੀ, ਖੂਬਸੂਰਤ ਹੈ ਇਹ ਵੀ ਘੋੜਾ ਵਾ, ਇਹ ਨੇਦਾ ਬਾਜੀ ਵਗੈਰਾ ਕਰਦਾ ਹੈ ਜਿਹੜਾ ਘੋੜਾ? ਹਾਂਜੀ ਬੜਾ ਨਾਮੀ ਗ੍ਰਾਮੀ ਘੋੜਾ ਜੀ, ਦਿਨਰਾਜ ਦਾ ਇੱਕ ਨਾਮ ਹੈ ਇਸ ਘੋੜੇ ਦਾ। ਅੱਛਾ ਜੀ ਹਾਂਜੀ, ਪਿਓਰ ਪਿਓਰ ਕੱਕਾ ਬਲੱਡ ਲਾਈ ਨਾ, ਕੱਕੇ ਬਲੱਡ ਲਾਈਨ ਹਾਂਜੀ, ਪਿਓਰ ਜੀ ਪਿਓਰ, ਇਹਦੇ ਆ ਉਤੋਂ ਦੇਖ ਲਓ ਖੂਬਸੂਰਤੀ ਹਰ ਚੀਜ਼, ਔਰ ਇਹ ਬੜਾ ਇੱਕ ਇਹ ਨਾਲ ਨਾਲ ਮੇਰੇ ਜ਼ਿਹਨ 'ਚ ਆ ਗਿਆ, ਇੱਕ ਤੁਸੀਂ ਸਟੇਕ ਲਿਆਂਦੀ ਸੀ, ਉਹ ਸਟੇਕ ਦੇ ਦੋਸਤੋ ਜਿਹੜੇ ਨਾਪ ਦੇ ਨਾਲ ਸਟੇਕ ਫੜ ਕੇ ਲਈ ਛੋਟੇ, ਇਹ ਦੋਸਤੋ ਜਿਹੜਾ ਕੱਦ ਅਸੀਂ ਅਸੀਂ ਵੀ ਫੀਤਾ ਮਾਰਨੇ ਆ, ਇੰਚੀ ਟੇਪ ਅਸੀਂ ਮਾਰਨੇ ਆ, ਆ ਡਾਕਟਰ ਸਾਹਿਬ ਕੋ ਆਪਣੇ ਰਾਜਾ ਸਾਹਿਬ ਕੋ ਅਸੀਂ ਸਟੇਕ ਇੱਕ ਵੇਖੀ ਹੈ, ਜਿਹੜੀ ਪ੍ਰੋਪਰ ਜਿਹੜਾ ਅਸਲ ਤਰੀਕਾ ਇੰਟਰਨੈਸ਼ਨਲ ਰੂਲ ਦੇ ਮੁਤਾਬਕ, ਤੇ ਅੱਜ ਘੋੜਾ ਵੀ ਮਿਣਾਂਗੇ ਤੁਹਾਨੂੰ, ਉਹ ਵੀ ਵੀਡੀਓ ਵਿਖਾ ਲਾਂਗੇ, ਤੇ ਦੂਸਰੀ ਇਹਦੇ ਬਾਰੇ ਮੈਂ ਗੱਲ ਕਰਨ ਗਿਆ ਸਾਂ, ਇਹਦੀ ਉਮਰ ਕਿੰਨੀ ਕਿਸ ਘੋੜੇ ਦੀ? ਘੋੜੇ ਦੀ ਉਮਰ ਜੇ 5 5 ਸਾਲ ਇਹ 5 ਆ, ਉਹ ਜਿਹੜਾ ਘੋੜਾ ਆ ਉਹ 6 ਸਾਲ ਆ, ਇਹ ਜਿਹੜਾ ਘੋੜਾ ਆਪਣਾ ਚੜ੍ਹਦਾ ਸੂਰਜ ਆ ਇਹਦੀ 8 ਸਾਲ ਉਮਰ। 8 ਸਾਲ ਤੇ ਘੋੜੀਆਂ ਕਿੰਨੀਆਂ ਕਿ ਮਾਸ਼ਾਅੱਲਾ ਰੱਖੀਆਂ? ਘੋੜੀਆਂ ਆਪਣੇ ਕੋਈ 8-9 ਹੈਗੀਆਂ ਜੀ। 8-9 ਦੋਸਤੋ, ਇਨਸ਼ਾਅੱਲਾ ਉਹਦੀ ਵੀਡੀਓ ਵੀ ਮੈਂ ਜ਼ਰੂਰ ਪਾਵਾਂਗਾ, ਉਹ ਘੋੜੀਆਂ ਦੀ ਐਂਡ ਤੇ ਤੁਸੀਂ ਵੀਡੀਓ ਵੇਖੋ, ਇਹਨਾਂ ਦਾ ਸ਼ੌਕ ਵਿਖਾ ਲਾਂਗੇ, ਮੈਂ ਬਜ਼ਾਤੇ ਖੁਦ ਹੀ ਬੋਲ ਲਾਂਗਾ। ਜਿਹੜੇ ਆਹ ਹੁਣ ਚੈੱਕ ਕਰਿਓ ਜੀ, ਇਹ ਉਹ ਸਟਿੱਕ ਆ ਇੰਟਰਨੈਸ਼ਨਲ ਰੂਲ ਦੇ ਮੁਤਾਬਕ, ਜਦੋਂ ਘੋੜਾ ਨਾਪੀਦਾ ਵੀ ਉਹਦਾ ਕਿੰਨਾ ਕੱਦ ਹੁੰਦਾ ਹੈ। ਸ਼ਾਇਦ ਭਾਈ ਇਹ ਚੀਜ਼ ਹੁੰਦੀ ਹੈ, ਸਮਝਾਓ ਜ਼ਰਾ ਦੇਖਣ ਆਇਆ ਨੂੰ, 71-70 ਇਹਨੂੰ ਜਿਸ ਤਰ੍ਹਾਂ ਘੋੜੇ ਦੇ ਕੰਧੇ ਤੇ ਰੱਖਣਾ ਇਸ ਤਰੀਕੇ ਨਾਲ ਲਈ ਆਉਣਾ ਠੀਕ ਹੈ ਜੀ, ਠੀਕ ਹੈ। ਔਰ ਜਿਹੜੀ ਮੈਂ ਆਪਣੇ ਦੋਸਤਾਂ ਬੇਲੀਆਂ ਨੂੰ ਚੀਜ਼ ਦੱਸਣਾ ਚਾਹੁੰਦਾ ਕਿ ਸਾਡੇ ਪਾਕਿਸਤਾਨ ਦੇ ਘੋੜੇ ਬਹੁਤ ਅੱਛੇ ਨੇ ਠੀਕ ਹੈ ਜੀ, ਬਹੁਤ ਜ਼ਿਆਦਾ ਖੂਬਸੂਰਤੀ ਦੱਸੋ ਉਹਨਾਂ ਦੀ, ਤੇਜ਼ ਤਰ੍ਹਾਂ ਦੀ ਦੱਸੋ,
ਉਹਨਾਂ ਨੂੰ ਇੱਕ ਕੱਦ ਦੇ ਵਾਲੇ, ਅਗਰ ਕੱਦ ਚਾਹੀਦਾ, ਅਗਰ ਕਿਸੇ ਨੂੰ ਆਖੋ ਨਾ ਜੇ ਮਿਕਸ ਘੋੜਾ, ਇੰਗਲਿਸ਼ ਘੋੜੇ ਦੀ ਬਲੱਡ ਐਂਡ ਮਿਕਸ ਘੋੜਾ, ਉਹ ਨਹੀਂ ਜੀ ਇਹ ਥੱਕੇ ਘੋੜੇ, ਸਾਨੂੰ ਪਿਓਰ ਦੇ ਚਾਹੀਦਾ ਵੀ ਦੇਸੀ ਤੇ ਚਾਹੀਦੀ ਵੀ ਹਾਈਟ ਹਾਈਲੈਂਡ ਦੇ ਵਰਗਾ ਮੈਨੂੰ ਲੱਗਦਾ ਕੋਈ ਇੱਕ ਅੱਧਾ ਹੋਏਗਾ, ਮਿਕਸ ਜਿਹੜੇ ਆਂਦੇ ਮਿਕਸ ਮਾੜਾ ਹੋਏ ਨਾ ਥੋੜਾ ਬਹੁਤਾ ਬੜੀ ਪਿਆਰੀ ਸੋਹਣੀ ਬਣਨ ਵਾਲੀ ਅਗਰ ਅਗਰ ਵਪਾਰ ਦੇ ਹਿਸਾਬ ਚ ਜਾਇਜ ਇਹ ਜੀ 64-63-64 ਘੋੜਾ ਹੈਗਾ, ਠੀਕ ਹੈ ਜੀ, ਇਹ ਤੁਹਾਨੂੰ ਦੱਸ ਦੇ ਤੇ ਘੋੜਾ, ਠੀਕ ਹੈ ਜੀ। ਔਰ ਇਸ ਤੋਂ ਬਾਅਦ ਐਂਚੀ ਟੇਪ ਇਹ ਅਸੀਂ ਕਿਸੇ ਦੇ ਘੋੜਿਆਂ ਨੂੰ ਡੀਗ੍ਰੇਡ ਜਾਂ ਗਲਤ ਨਹੀਂ ਕਰ ਰਹੇ, ਅਸੀਂ ਸਿਰਫ ਵਰਕਆਊਟ ਇਹ ਕਰ ਰਹੇ ਹਾਂ ਕਿ ਆਪਣੇ ਜਿਹੜੇ ਨਾ ਜਾਨਵਰ ਉਹਨਾਂ ਨੂੰ ਤੁਸੀਂ ਉਸ ਤਰੀਕੇ ਨਾਲ ਕਰੋ। ਆ ਜੀ 62 ਇੰਚ ਹੋ ਗਿਆ ਜੀ ਘੋੜਾ, ਆਖੋਗੇ ਨਾ ਇਹਦੀ ਹਾਈਟ, ਇਹਦੇ ਨਾਲ ਵੀ ਤੁਹਾਨੂੰ ਮੈਂ ਇਹਦੀ ਹਾਈਟ ਵਧਾ ਦਵਾਂਗਾ, ਮੈਂ ਘੋੜੇ ਨੂੰ ਕੈਦਾ ਕਰ ਦਾਂਗਾ, ਘੋੜੇ ਦੀ ਜਿਹੜੀ ਗਰਦਨ ਆ ਉੱਪਰ ਹੋਏਗੀ ਔਰ ਉਹਦਾ ਮਾਸ ਇਕੱਠਾ ਹੋਏਗਾ 2-3 ਇੰਚ ਦਾ, ਉੱਥੇ ਹੀ ਫਰਕ ਪੈ ਜਾਏਗਾ। ਘੋੜੇ ਨੂੰ ਅਗਰ ਹਾਈਟ ਕਰਨੀ ਆ, ਜਿਹੜਾ ਪ੍ਰੋਪਰ ਤਰੀਕਾ ਜਿਹੜਾ ਅਸੀਂ ਬਾਹਰ ਵੇਖਿਆ ਜਾਂ ਅਸੀਂ ਇੰਟਰਨੈਸ਼ਨਲ ਘੋੜਿਆਂ ਤੋਂ ਦੇਖ ਰਹੇ ਹਾਂ, ਉਹ ਇਸ ਤਰ੍ਹਾਂ ਬਰਾਬਰ ਰਿਲੈਕਸ ਘੋੜਾ ਵੀ ਉਹਦੀ ਹਾਈਟ ਚੈੱਕ ਕੀਤੀ ਜਾਂਦੀ, ਉਹਨੇ ਧਿਆਨ ਉਹ ਇਹੋ ਜਿਹਾ ਕੋਈ ਅੱਡੀ ਵਾਲੀ ਜੁੱਤੀ ਪਾ ਕੇ ਤੁਹਾਡੀ ਹਾਈਟ ਚੈੱਕ ਕਰੀਏ ਤਾਂ ਫਿਰ ਉੱਚੀ ਹੋਣੀ ਹੈ। ਦੋਸਤੋ ਇਹ ਇਹਨਾਂ ਨਾਲ ਗੱਲਬਾਤ ਹੋਣ ਡਈ ਤੇ ਡਾਕਟਰ ਵਾਲ ਸਾਹਿਬ ਨੇ ਸਾਡੇ ਨਾਲ ਤੇ ਇਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਨ ਦੇ ਸਲਾਮ ਲੈ ਕੇ। ਵਾਲੇਕੁਮ ਡਾਕਟਰ ਸਾਹਿਬ, ਕੀ ਹਾਲ ਹੈ? ਸ਼ੁਕਰ ਕਰਾਂ ਅੱਲਾਹ ਪਾਕ ਦਾ ਸ਼ਾਮ ਦੇ ਤੇ ਸਲਾਮ। ਇਹ ਡਾਕਟਰ ਵਾਲ ਸਾਹਿਬ ਦਾ ਪੂਰਾ ਮੁਕੰਮਲ ਇੰਟਰਵਿਊ YouTube ਚੈਨਲ ਅਮੀਨਪੁਰ ਬੰਗਲਾ ਦੇ ਬੰਗਲਾ ਕੀ ਦੁਨੀਆ ਤੇ ਪਿਆ ਵਾ, 24-25 ਮਿੰਟ ਦਾ ਘੋੜਿਆਂ ਦੇ ਮੁਤਲਕ ਇਹਨਾਂ ਸਾਰੀ ਬਿਮਾਰੀਆਂ ਦੇ ਬਾਰੇ ਦੱਸਿਆ ਤੇ ਇੱਕ ਉਹਦੇ ਤੇ ਅਸੀਂ ਨਹੀਂ ਪਾ ਸਕੇ ਤੇ ਆਹ ਇੱਕ ਇਹਨਾਂ ਕੋਲ ਹੈਗੀ ਸੀ ਆਹ ਟੇਪ ਜਿਹੀ ਤੇ ਮੈਂ ਪੁੱਛਿਆ ਇਹ ਕੀ ਆ, ਇਹਨਾਂ ਕਹਿੰਦੇ ਜੀ ਘੋੜੇ ਦਾ ਵਜ਼ਨ ਬੰਗਲਾ ਕੀ ਦੁਨੀਆ ਤੇ ਪਾਰਟ 2 ਜਿਹੜਾ ਦੂਸਰਾ ਹਿੱਸਾ ਤੇ ਪਾ ਲੈਣੇ ਜੀ ਅੱਲਾਹ ਖੈਰ ਕਰੇ। ਇਹ ਤਾਂ ਡਾਕਟਰ ਸਾਹਿਬ ਦਾ ਇਸ ਬਾਰੇ ਜਿਹੜਾ ਵਜ਼ਨ ਦਾ ਹਵਾਲਾ ਉਸ ਵੀਡੀਓ ਜ਼ਰੂਰ ਦਾਂਗੇ ਤੇ ਇਨਸ਼ਾਅੱਲਾ ਜੀ। ਮਾਸ਼ਾਅੱਲਾ ਦੋਸਤੋ, ਜਿੱਦਾਂ ਕਿ ਤੁਹਾਨੂੰ ਦੱਸਿਆ ਸੀ ਵੀਡੀਓ 'ਚ ਸਟਾਰਟਿੰਗ 'ਚ ਵੀ, ਇਨਸ਼ਾਅੱਲਾ ਤੁਹਾਨੂੰ ਇਹਨਾਂ ਦਾ ਸ਼ੌਕ ਕਰਾਵਾਂਗੇ ਘੋੜੀਆਂ ਦਾ ਵੀ। ਤੁਸੀਂ ਵੇਖ ਸਕਦੇ ਜੇ 1-2-3-4 ਔਰ 5 ਨੁਕਰੀ
इंशाल्लाह फार्म का काम हो रहा वा फार्म का घोड़िया ना। हाँ जी हाँ माशाल्लाह खूबसूरत वेलो तो आखो काम शाम हो रहा वा मजदूर लगे हुए ने हले सफाई सफुई भी इस तरह क्योंकि तुम देख सकते जे माशाल्लाह बिल्कुल जी बिल्कुल आवेंगे तुम ना भी आखो तो असं आप आ जाए शौक करो जी इंशाल्लाह जी अगली वीडियो तो फिर मुलाकात होगी।